वाहे गुरु, वाहे गुरु, वाहे गुरु, वाहे गुरु, वाहे गुरु, वाहे गुरु, जपो सारे वाहे वाहे गुरु, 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 जपो सारे वाहे गुरु, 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 श्री वाहे गुरु, जप लो सब किछ तू, सब किछ तू, तू सब किछ तू, तू तू है मेरे प्यारे, तेरी कुदरत वाहे गुरु, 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 व
Oh, man.
Har Nama Chitlaye, Har Nama Chitlaye.
हर नामा चित लाए, हर नामा चित लाए, जपो सारे कोई गावे सुने वाजे वा, हर नामा चित लाए, हर नामा चित लाए, सारे करो कृपा कोई कोई गावे ते पावे कोई सुने। कबीर साहब ने बहुत कमाल दी सोची साड़ी चोरी पाई है, पावे कोई गाउन वाला है ते पावे कोई सुनन वाला है, थाए उन्हां दा पवेगा जिन्हां ने सतगुरां दी आग्या सत सत करमा दी है। गाव्या सुनया तिनका हर थाए पावे, जिन सतगुरु की आग्या सत सत करमा। मन दा पंछी कीर्तन विच जुड़ जाए ते तेरा कीर्तन गाया भी सफला है। महाराज कहंदे ने जे तेरा कल्ला शरीर ही बैठा ना, मन घर दियां पोथियां परोड़दा फिरदा है, मन कारोबारा विच फसिया फिरदा है, कहंदे ने फिर ये मेला ही बन जाएगा। महाराज जे मेरा मन जुड़ जाए ते सतगुरु कहंदे ने फिर जोड़ मेला बन जाएगा। टुटे हुए मन जेड़े कीर्तन विच आके जुड़ जाते हैं ना, तो उन्होंने मन की शांति मिलती है। जिमें प्रशादे की शरीर में भुख लगी हो, जिन्ना चिर ना मिले ना उन्ना चिर ध्यान टुटता नहीं, कुछ मिल जाए खाने बस इन्ना कु। महाराज कहते ने इन्ना कु ध्यान तू रख, भुख लग जाए तेनों कीर्तन की। हालांकि पता है रोज असी ब्रेकफास्ट भी करते हैं, लंच भी करते हैं, हालांकि पता है पर अंदरों भुख लगी हुई है, गल्लां भी करते हैं काम भी करते हैं, पर ध्यान सारा साडा प्रशादे विच है। कबीर साहब कहंदे ने ध्यान ला के जिन्हां ने गाया ते गुरु नानक हमेशा उन्हां दे अंग संग रहते हैं। जाम गुरु होए बल तने क्या गर्भ दीजे, जाम गुरु होए बल लख बाहे क्या की। जिन्ना चिर कोई चीज विकदी नहीं ना, भावे प्लाट है ते भावे मकान है, उन्ना चिर बंदा मेरी मेरी लाई रखता है, फलानी जगह मेरी है, फलाना प्लाट मेरा है। छाती मारिए असी संसारी हाँ, सब का यह हाल है। इत्थे ही बस नहीं, पत्नी नाल बच्चियां नाल गल्लां भी करता है, इन्नी दी मैं फलानी जगह लई सी ते इन्ने पैसे वटांगा, हजारा फुरने पैदा करदा है मन, जा जा के उस जगह दी असी निगरानी भी करदे हां, किसी ने छेड़ी ते नहीं, ठीक ठाक है, क्योंकि मेरी जुड़ी हुई है ना ये जगह मेरी है। पर जदों वो चीज बिक जाए, भावे दुकान है भावे प्लाट है भावे करते है कोई भी चीज है, जदों वो बिक जाए ते मन दे हजारा फुरने सारे खत्म हो जाते हैं, क्योंकि हुण बिक चुकी है, हुण मेरी नहीं। ते जिस दिन असी गुरु नानक दे घर विच बिक जावांगे ना, ते कोई छोटी मोटी कलयुग दी चीज सानू सताई नहीं सकेगी। दुनिया भी कोई लुटन वाला भी झूठा मोटा कोई फकीर भी बन के आ जाए ना, ते साडे अंदरों ये आवाज आएगी, मैं बंदा बै खरीद सच साहिब मेरा, मैं ते बिक चुका हूं। कबीर साहब कहंदे ने जिन्ना चिर बिकदे नहीं ना उन्ना चिर कारज रास नहीं होंदे, मन बिच है सतगुरु के पास ते सेवक के कारज रास। कोई घर स्वर्ग बन जाता है जिस घर विच बाणी नूं प्रैक्टिकल कमाया जाए, जिस घर विच प्रशादा वाहिगुरु सिमरन नाल तैयार किया जाए। उंज भी ते असी तैयार करना ही है, गल्लां बातां करके रोला पा के। जिन्ना चिर पंज प्यारे बाणी दा जाप नहीं करदे ना, उन्ना चिर कल्ला बाणी ही है, पर जदों खंडा खड़का के पंज प्यारे
ਪਤਾਸੇ ਪਾ ਕੇ ਨਾਲ ਨਾਲ ਪਾਣੀ ਨੂੰ ਰਿੜਕਦੇ ਨੇ ਤੇ ਫਿਰ ਬਾਣੀ ਦਾ ਐਸਾ ਪ੍ਰਭਾਵ ਪੈਂਦਾ ਹੈ, ਉਹੀ ਪਾਣੀ ਫਿਰ ਅੰਮ੍ਰਿਤ ਬਣ ਜਾਂਦਾ ਹੈ। ਤੇ ਜਿਨ੍ਹਾਂ ਜਿਨ੍ਹਾਂ ਨੇ ਉਹ ਅੰਮ੍ਰਿਤ ਪੀਤਾ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸਹੀ ਤਰੀਕੇ ਨਾਲ, ਫਿਰ ਚਿੜੀਓ ਸੇ ਮੈਂ ਬਾਜ ਤੁੜਾਊ, ਸਵਾ ਲੱਖ ਸੇ ਏਕ ਲੜਾਊ, ਤਬੈ ਗੋਬਿੰਦ ਸਿੰਘ ਨਾਮ ਕਹੂ। ਇਹਨਾਂ ਅੰਮ੍ਰਿਤ ਦੀਆਂ ਬੂੰਦਾਂ ਵਿੱਚ ਐਸੀ ਤਾਕਤ ਹੈ। ਬਾਬਾ ਆਨੰਦ ਸਿੰਘ ਜੀ ਮਹਾਰਾਜ ਨੇ ਜਿਸ ਕੁੱਲੀ ਵਿੱਚ ਬੰਦਗੀ ਕੀਤੀ, ਉਸ ਕੁੱਲੀ ਨੂੰ ਅੱਗ ਲਗਾ ਕੇ ਗਾਂ ਚਲੇ ਗਏ। ਇਹ ਦੁਨੀਆਂ ਵਾਲਿਓ, ਕੱਲ ਨੂੰ ਕੋਈ ਆਨੰਦ ਸਿੰਘ ਦੀ ਜੈ ਜੈਕਾਰ ਨਾ ਕਰੇ, ਜੈ ਜੈਕਾਰ ਹੋਵੇ ਤੇ ਗੁਰੂ ਨਾਨਕ ਦੀ ਹੋਵੇ। ਇਸ ਦੁਨੀਆਂ ਵਿੱਚ ਝੰਡਾ ਝੁੱਲੇ ਤੇ ਗੁਰੂ ਨਾਨਕ ਦਾ ਝੁੱਲੇ। ਇਸ ਦੁਨੀਆਂ ਵਿੱਚ ਆਨੰਦ ਸਿੰਘ ਨੂੰ ਕੋਈ ਦੇਖਣ ਪੁੱਛਣ ਵਾਲਾ ਨਾ ਹੋਵੇ, ਜਿਹੜੇ ਗੁਰੂ ਨਾਨਕ ਦੇ ਘਰ ਵਿੱਚ ਮਿਟ ਗਏ, ਉਹ ਹੀ ਗੁਰੂ ਨਾਨਕ ਦੇ ਘਰ ਨੂੰ ਲੁੱਟ ਕੇ ਲੈ ਗਏ। ਸੱਚ ਪਿਆਰਿਓ, ਅੱਜ ਬਾਬਾ ਆਨੰਦ ਸਿੰਘ ਜੀ ਦੀ ਜੈ ਜੈਕਾਰ ਇਸੇ ਕਰਕੇ ਹੈ, ਉਹਨਾਂ ਨੇ ਸੱਚ ਕਮਾਇਆ ਹੈ। ਮਹਾਂਪੁਰਸ਼ਾਂ ਦੀ ਅਸੀਸ ਮਿਲ ਜਾਏਗੀ, ਰਲ ਕੇ ਗਾਇਓ ਸਾਰੇ, ਸਭ ਤੇ ਕਿਰਪਾ ਹੋ ਜਾਏਗੀ। ਕੋਈ ਗਾਵੇ ਤੋ ਸੋਹਣੇ ਹਰ ਨਾਮਾ ਚਿਤ ਲਾਏ, ਹਰ ਨਾਮਾ ਚਿਤ ਲਾਏ, ਕਰ ਦਿਓ ਕਿਰਪਾ। ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤ ਲਿਆ, ਮਹਾਰਾਜ ਕਹਿੰਦੇ ਨੇ ਉਹ ਹੀ ਸੂਰਬੀਰ ਹੈ। ਉਹ ਗੁਰਸਿੱਖ ਵੀ ਕਾਹਦਾ ਗੁਰਸਿੱਖ ਹੈ ਜਿਹੜਾ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਤੜਫ ਉੱਠਦਾ ਹੈ, ਲੋਭੀ ਹੋ ਜਾਂਦਾ ਹੈ, ਲਾਲਚੀ ਹੋ ਜਾਂਦਾ ਹੈ। ਗੁਰਸਿੱਖਾ, ਤੇਰੀ ਸੰਗਤ ਕਰਨ ਦੀ ਨਿਸ਼ਾਨੀ ਉਦੋਂ ਪਤਾ ਲੱਗੇਗੀ, ਮਨ ਤੇਰਾ ਗੁਲਾਮ ਬਣ ਜਾਏ, ਤੂੰ ਮਨ ਦਾ ਗੁਲਾਮ ਨਾ ਹੋਵੇ। ਜਿਨ੍ਹਾਂ ਦਾ ਮਨ ਗੁਰਸਿੱਖ ਦੇ ਹਵਾਲੇ ਹੋਵੇ, ਕਹਿੰਦੇ ਨੇ ਫਿਰ ਉਹ ਗੁਰੂ ਨਾਨਕ ਦੇ ਘਰ ਵਿੱਚ ਸਦਾ ਪ੍ਰਵਾਨ ਹੋ ਜਾਂਦੇ। ਸੋ ਕਹੀ ਅਤ ਹੈ ਸੂਰਾ, ਸੋ ਕਹੀ ਅਤ ਹੈ ਸੂਰਾ। ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ।
ਜਿਨ੍ਹਾਂ ਪਰਿਵਾਰਾਂ ਦੇ ਬੱਚਿਆਂ ਵਿੱਚ ਕੀਰਤਨ ਆ ਗਿਆ ਤੇ ਇੰਝ ਮਹਿਸੂਸ ਕਰਿਓ ਗੁਰੂ ਨਾਨਕ ਨੇ ਆਪਣੀ ਪਿਆਰੀਆਂ ਪਿਆਰੀਆਂ ਅੱਖਾਂ ਸਾਡੇ ਵੱਲ ਕੀਤੀਆਂ ਨੇ ਤਾਂ ਕੀਰਤਨ ਮਿਲਦਾ ਹੈ। ਹਰ ਰੰਗ ਮਿਲਦਾ ਹੈ ਦੁਨੀਆਂ ਦਾ, ਹਰ ਇੱਕ ਰੰਗ ਢੰਗ ਮਿਲ ਸਕਦਾ ਹੈ, ਪਰ ਜਿਨ੍ਹਾਂ ਨੂੰ ਕੀਰਤਨ ਦਾ ਰੰਗ ਮਿਲ ਜਾਏ ਉਹ ਗੁਰੂ ਨਾਨਕ ਦੇ ਘਰ ਦੀ ਬਹੁਤ ਵੱਡੀ ਬਖਸ਼ਿਸ਼ ਹੈ। ਮੇਰੇ ਨਾਲ ਬੈਠ ਕੇ ਕੀਰਤਨ ਗਾ ਰਹੇ ਨੇ, ਮੈਂ ਸਭ ਨੂੰ ਬੇਨਤੀ ਕਰਾਂਗਾ ਤੁਸੀਂ ਵੀ ਖੁੱਲ੍ਹ ਕੇ ਗਾਓ ਤੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰੋ, ਸਤਿਗੁਰੂ ਜੀ ਸਾਨੂੰ ਵੀ ਕੀਰਤਨ ਦੇ ਦਿਓ। ਜਦੋਂ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ 'ਚ ਗਾਇਆ ਨਾ, ਕੀਰਤਨ ਨਹੀਂ ਸੀ ਕਰਦਾ, ਗਾਇਕੀ ਬੜੀ ਕਮਾਲ ਦੀ, ਵਿਆਹ 'ਚ ਗਾਇਆ ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ ਤੇਰੀ ਆਵਾਜ਼ ਵਿੱਚ ਜਾਦੂ ਹੈ, ਸਾਡਾ ਦਿਲ ਕਰਦਾ ਹੈ ਤੂੰ ਕੁਝ ਮੰਗੇ ਤੇ ਅਸੀਂ ਤੇਰੀਆਂ ਝੋੜੀਆਂ ਕਰ ਦਿੰਦੇ। ਮਰਦਾਨਾ ਅੰਦਰੋਂ ਨਿਰਮਲ ਹੱਥ ਜੋੜ ਕੇ ਕਹਿਣ ਲੱਗਾ, ਬਾਬਾ ਮੇਰਾ ਰੋਜ਼ ਮੰਗਣ ਦਾ ਹੀ ਕੰਮ ਹੈ, ਕਦੇ ਕਿਸੇ ਦੇ ਘਰ, ਕਦੇ ਕਿਸੇ ਦੇ ਘਰ, ਗਾ ਗਾ ਕੇ ਮੇਰੇ ਪਰਿਵਾਰ ਦੀ ਰੋਜ਼ੀ ਰੋਟੀ ਚੱਲਦੀ ਹੈ। ਬਾਬਾ ਨਾਨਕ ਕਹਿਣ ਲੱਗੇ, ਅੱਜ ਤੋਂ ਬਾਅਦ ਤੈਨੂੰ ਘਰ ਘਰ ਨਹੀਂ ਮੰਗਣਾ ਪਵੇਗਾ, ਇੱਕੋ ਵਾਰੀ ਮੰਗ ਲੈ। ਹੱਥ ਜੋੜ ਕੇ ਕਹਿਣ ਲੱਗਾ, ਦਾਤਾ ਜੇ ਤੁੱਠੇ ਹੀ ਹੋਣਾ ਤੇ ਤੁਸੀਂ ਮਨਮਰਜ਼ੀ ਦੀ ਦਾਤ ਪਾ ਦੇ, ਮੇਰੀ ਸੋਚ ਬੜੀ ਛੋਟੀ ਹੈ, ਤੁਸੀਂ ਦੀਨ ਦੁਨੀ ਦੇ ਮਾਲਕ ਹੋ, ਐਸਾ ਨਾ ਹੋਵੇ ਤੁਸੀਂ ਕੋਈ ਵੱਡੀ ਦਾਤ ਦੇਣੀ ਹੋਵੇ ਤੇ ਮੈਂ ਛੋਟੀ ਮੰਗਦਾ। ਗੁਰੂ ਨਾਨਕ ਸਾਹਿਬ ਜੀ ਮੁਸਕੁਰਾ ਕੇ ਕਹਿਣ ਲੱਗੇ, ਤੂੰ ਬਹੁਤ ਪਿਆਰ ਵਾਲਾ ਇਨਸਾਨ ਹੈ,
ਤੂੰ ਸਿਆਣਾ ਬਹੁਤ ਹੈ। ਇਤਿਹਾਸ ਵਿੱਚ ਜ਼ਿਕਰ ਆਇਆ ਝੋਲੀ ਫਲਾ ਲਈ ਤੇ ਕਹਿਣ ਲੱਗੇ ਬਾਬਾ ਜੇ ਤੁੱਠੇ ਹੀ ਹੋ ਤੇ ਮਨ ਮਰਜ਼ੀ ਦੀ ਦਾਤ ਪਾ ਦਿਓ। ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਜਾ ਮਰਦਾਨਿਆ ਫਿਰ ਤੈਨੂੰ ਕੀਰਤਨ ਦੀਆਂ ਦਾਤਾਂ ਦਿੱਤੀਆਂ। ਇਹ ਉਹ ਕੀਰਤਨ ਹੈ, ਸਤਿਗੁਰਾਂ ਨੇ ਆਪਣਾ ਚੋਲਾ ਵੀ ਉਤਾਰ ਕੇ ਦਿੱਤਾ। ਜਾ ਜਿੱਥੇ ਜਿੱਥੇ ਕੀਰਤਨ ਹੋਵੇਗਾ ਤੇਰੀ ਵੀ ਯਾਦ ਉੱਥੇ ਸਭ ਨੂੰ ਆਇਆ ਕਰੇ। ਤੇ ਮੰਗੋ ਸਾਰੇ ਖੁੱਲ ਕੇ ਗਾਓ, ਮਹਾਰਾਜ ਮਿਹਰ ਕਰਨਗੇ ਸਭ ਤੇ। ਜਨ ਕੇ ਚਰਨ ਵਸੈ ਤੇਰੇ ਹੀ ਅਰੇ, ਸੰਗ ਪੁਨੀਤਾ ਤੇ ਜਨ ਕੀ ਧੂਰ ਤੇ ਹੋ ਕਿਰਪਾਨਿਤ, ਨਾਨਕ ਕਹਿ ਸੁਖ ਰੇ ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਜਾ ਕੋ ਹਰ ਰੰਗ ਲਾ ਕੋ ਲਾ ਕੋ ਇਸ ਜੁਗ ਮੈਂ, ਜਾ ਕੋ ਹਰ ਰੰਗ ਲਾ ਕੋ ਲਾ ਕੋ ਇਸ ਜੁਗ ਮੈਂ, ਗਾਓ ਸਾਰੇ ਚਮਕੌਰ ਦੀ ਗੜੀ। ਬਾਬਾ ਅਜੀਤ ਸਿੰਘ ਜੀ ਲੱਖਾਂ ਦੁਸ਼ਮਣਾਂ ਦੀ ਭੀੜ ਵਿੱਚ ਮੈਦਾਨੇ ਜੰਗ ਵਿੱਚ ਇਕੱਲੇ ਲੜੀ ਜਾਂਦੇ ਨੇ। ਕੋਈ ਹੈ ਐਸਾ ਬਾਪੂ ਲੱਖਾਂ ਨੇ ਪੁੱਤ ਨੂੰ ਘੇਰਾ ਪਾਇਆ ਹੋਵੇ ਤੇ ਉੱਚੀ ਜਗ੍ਹਾ ਤੇ ਖਲੋ ਕੇ ਚਮਕੌਰ ਦੀ ਗੜੀ ਵਿੱਚ ਵੇਖਦਾ ਹੋਵੇ ਕਿ ਮੇਰਾ ਪੁੱਤਰ ਦੁਸ਼ਮਣਾਂ ਦੇ ਕਿੰਨੇ ਵਾਰ ਸਹਾਰ ਸਕਦਾ ਹੈ। ਜੇ ਦੁਨੀਆਂ ਵੀ ਬਾਪੂ ਹੋਵੇ ਨਾ, ਜੇ ਕੋਈ ਲੜਾਈ ਝਗੜਨ ਕਰਨ ਵਾਸਤੇ ਆ ਵੀ ਜਾਏ ਤੇ ਸਭ ਤੋਂ ਪਹਿਲਾਂ ਬਾਪੂ ਛਾਲ ਮਾਰ ਕੇ ਦੁਸ਼ਮਣਾਂ ਦੇ ਸਾਹਮਣੇ ਆਉਂਦਾ ਹੈ। ਜੇ ਮੇਰੇ ਪੁੱਤ ਨੂੰ ਟੱਚ ਕਰਨਾ ਹੈ ਤੇ ਤੁਹਾਨੂੰ ਮੇਰੀ ਲਾਸ਼ ਤੋਂ ਗੁਜ਼ਰਨਾ ਪਵੇਗਾ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਜ ਸਿੱਖ ਪੰਥ ਦੀਆਂ ਨੀਹਾਂ ਨੂੰ ਇੰਨਾ ਮਜ਼ਬੂਤ ਬਣਾਉਣਾ ਚਾਹੁੰਦੇ ਨੇ ਕਿ ਕੱਲ੍ਹ ਨੂੰ ਗੁਰਸਿੱਖ ਇਹ ਖਿਆਲ ਨਾ ਰੱਖੇ
ਕਿ ਮਹਾਰਾਜ ਨੇ ਆਪਣੇ ਪੁੱਤਰਾਂ ਨਾਲ ਹੋਰ ਤੇ ਸਾਡੇ ਨਾਲ ਹੋਰ ਪਿਆਰ ਕੀਤਾ ਹੈ। ਇਨ ਪੁੱਤਰਨ ਕੇ ਸੇਸ ਪਰ ਵਾਰ ਦੀਏ ਸੁਤ ਚਾਰ ਚਾਰ ਮੂਵੇ ਤੋਂ ਕਿਆ ਹੋਆ ਜੀਵਤ ਕਈ ਹੈ। ਅਸੀਂ ਕਿੱਡੇ ਕਰਮਾਂ ਵਾਲੇ ਹਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬਨ ਸਵਾਰ ਕੇ ਕਹਿ ਰਹੇ ਨੇ ਮੇਰੇ ਚਾਰ ਚਾਰ ਹੀ ਸਾਹਿਬਜ਼ਾਦੇ ਨਹੀਂ ਲੱਖਾਂ ਕਰੋੜਾਂ ਧੀ ਪੁੱਤਰ ਹੋਣਗੇ ਜਿਨ੍ਹਾਂ ਤੇ ਮੈਨੂੰ ਮਾਣ ਹੋਵੇਗਾ। ਕਹਿੰਦੇ ਨੇ ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ ਤੇ ਬਾਬਾ ਜ਼ੋਰਾਵਰ ਸਿੰਘ ਬਾਬਾ ਜੁਝਾਰ ਸਿੰਘ ਜੀ ਪਿਤਾ ਜੀ ਦੀ ਆਗਿਆ ਲੈਣ ਵਾਸਤੇ ਗਏ। ਪਿਤਾ ਜੀ ਮੈਨੂੰ ਵੀ ਥਾਪੜਾ ਦਿਓ, ਮੈਂ ਵੀ ਮੈਦਾਨੇ ਜੰਗ ਵਿੱਚ ਮੁਕਾਬਲਾ ਕਰ ਸਕਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਘੁੱਟ ਕੇ ਆਪਣੇ ਲਾਲ ਬਾਬਾ ਅਜੀਤ ਸਿੰਘ ਜੀ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ ਨੂੰ ਘੁੱਟ ਕੇ ਗਲ ਨਾਲ ਛਾਤੀ ਨਾਲ ਲਾਇਆ, ਪੁੱਤਰ ਜੀ ਜਾਓ ਤੁਸੀਂ ਵੀ ਮੁਕਾਬਲਾ ਕਰੋ। ਜਦੋਂ ਜਾਣ ਲੱਗੇ ਤੇ ਸਿੱਖ ਸੰਗਤਾਂ ਨੇ ਬਾਂਹ ਪਕੜ ਲਈ, ਮਹਾਰਾਜ ਬਾਬਾ ਅਜੀਤ ਸਿੰਘ ਵੱਡੇ ਸਨ, ਇਹ ਛੋਟਾ ਹੈ, ਦੁਸ਼ਮਣ ਬਹੁਤ ਨੇ, ਕਿੱਥੇ 40 ਸਿੰਘ ਤੇ ਕਿੱਥੇ 10 ਲੱਖ ਫੌਜਾਂ। ਕਿਸੇ ਤਰ੍ਹਾਂ ਵੀ ਮਿਲਾਪ ਨਹੀਂ ਹੁੰਦਾ, ਅੱਧੋ ਅੱਧ ਵੀ ਨਹੀਂ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਮਿਹਰਾਂ, ਜਦੋਂ ਸੰਗਤ ਕਹਿਣ ਲੱਗੀ ਇਹ ਤਾਂ ਛੋਟਾ ਹੈ ਦੁਸ਼ਮਣ ਵੱਡੇ ਨੇ, ਕਿਸੇ ਸਿੱਖ ਦੀ ਇਹ ਆਵਾਜ਼ ਆਈ, ਮਹਾਰਾਜ ਇਹ ਤਰਸ ਕਰਦੇ ਹੋ ਬਾਬਾ ਜੁਝਾਰ ਸਿੰਘ ਜੀ ਨੂੰ ਤੇ ਲੜਨਾ ਵੀ ਨਹੀਂ ਆਉਂਦਾ, ਇਹ ਤਾਂ ਛੋਟਾ ਹੈ, ਲੱਖਾਂ ਦੁਸ਼ਮਣਾਂ ਦਾ ਕਿਵੇਂ ਮੁਕਾਬਲਾ ਕਰੇਗਾ। ਜਦੋਂ ਭਰੀ ਸੰਗਤ ਵਿੱਚੋਂ ਇਹ ਆਵਾਜ਼ ਆਈ ਨਾ ਕਿ ਬਾਬਾ ਜੁਝਾਰ ਸਿੰਘ ਜੀ ਨੂੰ ਲੜਨਾ ਵੀ ਨਹੀਂ ਆਉਂਦਾ, ਤੇ ਬਾਬਾ ਜੁਝਾਰ ਸਿੰਘ ਜੀ ਨੇ ਉੱਚੀ ਬਾਂਹ ਕਰਕੇ ਆਖਿਆ, ਖਾਲਸਾ ਜੀ ਜੇ ਮੈਨੂੰ ਲੜਨਾ ਨਹੀਂ ਆਉਂਦਾ ਤੇ ਮੈਨੂੰ ਮਰਨਾ ਤੇ ਆਉਂਦਾ। ਜੇ ਮੈਨੂੰ ਲੜਨਾ ਨਹੀਂ ਆਉਂਦਾ ਤੇ ਮੈਨੂੰ ਮਰਨਾ ਤੇ ਆਉਂਦਾ ਹੈ। ਜਦੋਂ ਇਹ ਆਵਾਜ਼ ਆਈ ਸਾਰੀਆਂ ਸੰਗਤਾਂ ਹੈਰਾਨ ਹੋ ਗਈ। ਇਹ ਕਲਗੀਆਂ ਵਾਲੇ ਪਾਤਸ਼ਾਹ ਤੇਰੀਆਂ ਤੂੰ ਜਾਣੇ, ਪਤਾ ਨਹੀਂ ਕਿਹੋ ਜਿਹੇ ਲਾਲ ਬਣਾਏ। ਦਾਸਰਿਆਂ ਨੇ ਉਸ ਜਗ੍ਹਾ ਦੇ ਦਰਸ਼ਨ ਦੀਦਾਰ ਕੀਤੇ ਤੇ ਸੇਵਾਦਾਰਾਂ ਨੇ ਸਾਨੂੰ ਦੱਸਿਆ, ਕਹਿਣ ਲੱਗੇ ਬਾਬਾ ਜੁਝਾਰ ਸਿੰਘ ਜੀ ਨੇ 8 ਕਿਲੋਮੀਟਰ ਤੱਕ ਮੁਕਾਬਲਾ ਕੀਤਾ ਦੁਸ਼ਮਣਾਂ ਦਾ, ਜਿਸਨੂੰ ਸਿੱਖ ਕਹਿੰਦੇ ਸਨ ਇਸਨੂੰ ਹਾਲੇ ਲੜਨਾ ਵੀ ਨਹੀਂ ਆਉਂਦਾ, ਉਹ ਦੁਨੀਆਂ ਵਾਲਿਓ ਕਲਗੀਆਂ ਵਾਲਾ ਆਪ ਹੀ ਵਿੱਚ ਬੈਠਾ ਹੋਇਆ ਹੈ, ਗੁਰੂਆਂ ਦੇ ਪੁੱਤਰ ਗੁਰੂ ਹੀ ਹੋਇਆ ਕਰਦੇ। 8 ਕਿਲੋਮੀਟਰ ਤੋਂ ਬਾਬਾ ਜੁਝਾਰ ਸਿੰਘ ਜੀ ਨੇ 8 ਕਿਲੋਮੀਟਰ ਦੁਸ਼ਮਣਾਂ ਨੂੰ ਮਾਤ ਦੇ ਕੇ ਤਾਂ ਕਿਤੇ ਸ਼ਹੀਦੀ ਪਾਈ। 2 ਸਾਹਿਬਜ਼ਾਦੇ ਸਰਹੰਦ ਦੀਆਂ ਦੀਵਾਰਾਂ, ਅਕਸਰ ਅਸੀਂ ਇਹ ਬੇਨਤੀ ਕਰਦੇ ਹੁੰਦੇ ਹਾਂ, ਲੱਖਾਂ ਰੁਪਏ ਖਰਚ ਕੇ ਬੁਰਜ ਖਲੀਫਾ ਦੇਖਣ ਨਾ ਜਾਇਓ, ਦਾਦੀ ਮਾਂ ਠੰਡੇ ਬੁਰਜ ਵਿੱਚ ਅੱਜ ਵੀ ਤੁਹਾਨੂੰ ਉਡੀਕਦੀ ਹੈ। ਅੱਜ ਦਾ ਗੁਰਸਿੱਖ ਲੱਖਾਂ ਰੁਪਏ ਉਜਾੜ ਕੇ ਚਲੋ ਤੁਹਾਨੂੰ ਬੁਰਜ ਖਲੀਫਾ ਦਿਖਾ ਕੇ ਲਿਆਵਾਂ, ਪਰ ਕਰਮਾਂ ਵਾਲੇ ਪਰਿਵਾਰ ਅੱਜ ਵੀ ਫਤਿਹਗੜ੍ਹ ਸਾਹਿਬ ਜਾ ਕੇ ਇਹ ਬੇਨਤੀਆਂ ਕਰਦੇ ਨੇ, ਇਹ ਮਾਤਾ ਗੁਜਰ ਕੌਰ ਜਿਵੇਂ ਤੂੰ ਆਪਣੇ ਪੋਤਰਿਆਂ ਨੂੰ ਸਿੱਖੀ ਸਿਖਾਈਏ, ਆ ਲੈ ਮੇਰੇ ਬੱਚਿਆਂ ਦੇ ਹੱਥ ਵੀ ਫੜ ਲੈ, ਇਹ ਵੀ ਸਿੱਖੀ ਨਾਲ ਪਿਆਰ ਕਰ ਸਕਣ। ਇੰਨੇ ਬੋਲ ਜੇ ਅਸੀਂ ਠੰਡੇ ਬੁਰਜ ਵਿੱਚ ਸਰਹੰਦ ਦੀਆਂ ਦੀਵਾਰਾਂ ਕੋਲ ਜਾ ਕੇ ਕਿਤੇ ਬੋਲ ਜਾਈਏ ਨਾ, ਹੋ ਹੀ ਨਹੀਂ ਸਕਦਾ ਸਾਡਾ ਬੱਚਾ ਆਗਿਆਕਾਰੀ ਨਾ ਹੋਵੇ, ਸਾਡਾ ਬੱਚਾ ਕੇਸਾਂ ਨਾਲ ਪਿਆਰ ਨਾ ਕਰੇ। ਅਸੀਂ ਗੱਡੀਆਂ ਮੰਗਦੇ ਰਹਿ ਗਏ, ਅਸੀਂ ਘਰ ਤੇ ਜ਼ਮੀਨ ਜਾਇਦਾਦ ਮੰਗਦੇ ਰਹਿ ਗਏ। ਮਹਾਰਾਜ ਕਹਿੰਦੇ ਨੇ ਮੈਂ ਕਦੋਂ ਦਾ ਉਡੀਕਦਾ ਵਾ ਕਿ ਮੇਰਾ ਗੁਰਸਿੱਖ ਆ ਕੇ ਆਪਣੇ ਬੱਚਿਆਂ ਲਈ ਵੀ ਗੁਰਸਿੱਖੀ ਮੰਗੇ। ਨਾਰਾਇਣ ਕਹਿਤੇ ਨਰਕ ਨਾ ਜਾਏ, ਨਾਰਾਇਣ ਸੇਵ ਸਗਲ ਫਲ ਪਾਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿ ਰਹੇ ਨੇ ਉਸ ਪਰਮਾਤਮਾ ਨੂੰ ਜਿਹੜੇ ਨਿਤ ਪ੍ਰਤੀ ਜਪਦੇ ਨੇ ਨਾ, ਇਸ ਲੋਕ ਵਿੱਚ ਵੀ ਸਵਰਗ ਹੈ ਉਹਨਾਂ ਲਈ ਤੇ ਪਰਲੋਕ ਵਿੱਚ ਵੀ ਸਵਰਗ ਹੈ, ਉਹ ਕਿਤੇ ਜਾਂਦੇ ਹੀ ਨਹੀਂ, ਉਹ ਕਿਤੇ ਮਰਦੇ ਹੀ ਨਹੀਂ, ਉਹ ਤਾਂ ਸੱਚਖੰਡ ਵਿੱਚ ਹਮੇਸ਼ਾ ਜਿਉਂਦੇ ਨੇ। ਭਾਈ ਮਤੀ ਦਾਸ ਜੀ ਵਰਗੇ, ਭਾਈ ਸਤੀ ਦਾਸ ਜੀ ਵਰਗੇ, ਭਾਈ ਦਯਾਲਾ ਜੀ ਵਰਗੇ, ਭਾਈ ਤਾਰੂ ਸਿੰਘ ਜੀ ਵਰਗੇ,
ਭਾਈ ਮਨੀ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਵਰਗੇ, 6 ਸਾਲਾ ਪੁੱਤਰ ਭਾਈ ਅਜੇ ਸਿੰਘ ਜੀ ਜਿਹੜੇ ਸਿੱਖੀ ਨੂੰ ਕਮਾ ਗਏ। ਬੜਾ ਪਿਆਰਾ ਸ਼ਬਦ ਹੈ, ਮੈਂ ਬੇਨਤੀ ਕਰਾਂਗਾ ਰਲ ਕੇ ਗਾਇਓ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ। ਦਾਤਾ ਜੀ ਦਇਆ ਕਰੋ, ਸਿੱਖੀ ਨਾਲ ਸਾਡਾ ਹੋਰ ਪਿਆਰ ਬਣ ਜਾਏ, ਕੇਸਾਂ ਨਾਲ ਦਸਤਾਰ ਨਾਲ ਸਾਡੀ ਨਿਭ ਜਾਏ, ਸਾਡੀ ਜੀਵਨ ਯਾਤਰਾ ਤਾਂ ਸਫਲੀ ਹੋਵੇ। ਜਾਮ ਗੁਰੂ ਹੋਏ ਵੱਲ ਗੁਰੂ ਜਾਮ ਗੁਰੂ ਹੋਏ ਵੱਲ ਤਨੇ ਕਿਆ ਗਾ ਜਾਮ ਗੁਰੂ ਹੋਏ ਵੱਲ ਲਖ ਨਾਰਾਇਣ ਕਹਿ ਨਰਕ ਨਾ ਜਾਏ, ਨਰਕ ਨਾ ਜਾਏ। ਗਾਉ ਸਾ ਨਾਰਾਇਣ ਕਹਿ ਨਰਕ ਨਾ ਜਾਏ, ਨਰਕ ਨਾ ਜਾਏ। ਜਪੋ ਸਾਰੇ ਜੀ ਨਾਰਾਇਣ ਨਰਕ ਨਾ ਜਾਏ। ਜੇ ਮਨ ਵਿੱਚ ਆਨੰਦ ਹੈ ਤੇ ਸਵਰਗ ਹੈ, ਜੇ ਮਨ ਵਿੱਚ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਨੇ, ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਘਰ ਵਿੱਚ ਕਲੇਸ਼ ਹੈ। ਮਹਾਰਾਜ ਕਹਿੰਦੇ ਨੇ ਇਹੀ ਤਾਂ ਨਰਕ ਹੈ, ਜਿਸ ਘਰ ਨੂੰ ਜਿਉਂਦਿਆਂ ਜੀ ਸਵਰਗ ਬਣਾਉਣਾ ਸੀ ਉਸੇ ਘਰ ਨੂੰ ਤੂੰ ਨਰਕ ਬਣਾਈ ਬੈਠਾ ਹੈ। ਮਹਾਰਾਜ ਕਹਿ ਰਹੇ ਨੇ ਹਲੇ ਵੀ ਮੌਕਾ ਹੈ, ਅੱਜ ਹੂੰ ਸਮਝ ਕੱਛ ਵਿਗੜੇ ਨਾਹੀਂ ਭਜਲੇ ਨਾਮ ਮੁਰਾਦ। ਉਸ ਪਰਮਾਤਮਾ ਦੇ, ਉਸ ਨਾਰਾਇਣ ਦੇ, ਉਸ ਅਕਾਲ ਪੁਰਖ ਦੇ ਕੀਰਤਨ ਨੂੰ ਗਾ, ਨਿਤਾ ਪ੍ਰਤੀ ਨਿਤਨੇਮ ਕਰਕੇ ਘਰੋਂ ਜਾ। ਤੂੰ ਕਾਰਜ ਤੇ ਬਾਅਦ ਵਿੱਚ ਪਹੁੰਚੇਗਾ, ਇਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਪਹਿਲਾਂ ਉੱਥੇ ਖੜੇ ਹੋ ਕੇ ਤੇਰਾ ਇੰਤਜ਼ਾਰ ਕਰਨਗੇ ਕਿ ਅੱਜ ਮੈਂ ਆਪਣੇ ਗੁਰਸਿੱਖ ਦੇ ਇਹ ਕਾਰਜ ਰਾਜ ਕਰਨੇ ਨੇ। ਅਸੀਂ ਮਿਲ ਕੇ ਗਾਵਾਂਗੇ ਫਿਰ ਸਮਾਪਤੀ ਕਰਾਂਗੇ। ਮੈਂ ਆਪਣੀਆਂ ਭੈਣਾਂ ਨੂੰ, ਬੀਬੀਆਂ ਨੂੰ, ਸਭ ਨੂੰ ਬੇਨਤੀ ਕਰਾਂਗਾ ਸਾਰੇ ਗੱਜ ਵੱਜ ਕੇ ਬੋਲਿਓ ਕਰੋ ਨਾਰਾਇਣ ਕਹਿਤੇ ਨਰਕ ਨਾ ਜਾਏ, ਨਰਕ ਨਾ ਜਾਏ।
ਬਾਰੰਬਾਰ ਨਾਰਾਇਣ ਗਾਇਣ ਬਸਤ ਸੰਤੋ ਬਣ ਜਿਆ ਨਾਮ ਗੋਬਿੰਦਾ ਉਂਜ ਤੇ ਹਜ਼ਾਰਾਂ ਦੁਨੀਆਂ ਆ ਰਹੀ ਹੈ ਤੇ ਜਾ ਰਹੀ ਹੈ ਪਰ ਜਿਨ੍ਹਾਂ ਦੀਆਂ ਯਾਦਾਂ ਮਿਟਦੀਆਂ ਨਹੀਂ ਕਹਿੰਦੇ ਉਹ ਫਿਰ ਕਦੇ ਮਰਦੇ ਵੀ ਨਹੀਂ ਮਰਦੇ ਤਾਂ ਉਹ ਨੇ ਜਿਨ੍ਹਾਂ ਨੂੰ ਕੋਈ ਯਾਦ ਨਾ ਕਰੇ ਬਾਬਾ ਆਨੰਦ ਸਿੰਘ ਜੀ ਦੀ ਯਾਦ ਹੀ ਉਹਨਾਂ ਦਾ ਹੋਣਾ ਹੈ ਜਨਮ ਮਰਨ ਦੋਹੋਂ ਮੈਂ ਨਾਹੀਂ ਜਨ ਪਰਉਪਕਾਰੀ ਹੈ ਬਾਬਾ ਆਨੰਦ ਸਿੰਘ ਜੀ ਦਾ ਸੁਭਾਅ ਸੀ ਕੋਈ ਵੀ ਮਿਲਣ ਵਾਸਤੇ ਆਏ ਸਭ ਤੋਂ ਪਹਿਲਾਂ ਪੁੱਛਦੇ ਸਨ ਗੁਰਸਿੱਖਾ ਤੇਰਾ ਨੇਮ ਕੀ ਹੈ ਵੀ ਤੂੰ ਬਾਣੀ ਪੜ੍ਹਦਾ ਕਿ ਨਹੀਂ ਹਜ਼ਾਰਾਂ ਸੰਗਤਾਂ ਆਉਂਦੀਆਂ ਨੇ ਇੱਕ ਗੁਰਸਿੱਖ ਪਿਆਰਾ ਆਇਆ ਤੇ ਆ ਕੇ ਮੱਥਾ ਟੇਕ ਕੇ ਕਹਿਣ ਲੱਗਾ ਮਹਾਰਾਜ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ ਤੇ ਮਹਾਂਪੁਰਸ਼ ਕਹਿਣ ਲੱਗੇ ਤੇਰਾ ਨਿਤਨੇਮ ਕੀ ਹੈ ਚੁੱਪ ਹੋ ਕੇ ਕਹਿਣ ਲੱਗਾ ਮੇਰਾ ਕੋਈ ਨਿਤਨੇਮ ਨਹੀਂ ਮਹਾਰਾਜ ਮਹਾਂਪੁਰਸ਼ ਕਹਿਣ ਲੱਗੇ ਦਿਖਾਵੇ ਦਾ ਗੁਰਸਿੱਖ ਹੈ ਕੱਲਾ ਦਿਖਾਵੇ ਦਾ ਹੈ ਕਿਸੇ ਚੀਜ਼ ਦੀ ਪੈਕਿੰਗ ਹੋਵੇ ਨਾ ਉੱਪਰ ਨਾਮ ਉਹਦਾ ਬ੍ਰਾਂਡ ਹੋਵੇ ਤੇ ਅੰਦਰ ਸਮਾਨ ਨਕਲੀ ਹੋਵੇ ਕਹਿੰਦੇ ਨੇ ਗੁਰਸਿੱਖ ਵੀ ਅਧੂਰਾ ਹੈ ਪੂਰਾ ਨਹੀਂ ਕਹਿਣ ਲੱਗਾ ਮੈਂ ਤੇ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ ਮੈਂ ਮਹਾਰਾਜ ਨੇਮ ਤੇ ਕੋਈ ਨਹੀਂ ਪਰ ਮੈਂ ਦੁਨੀਆਂ ਵਿੱਚ ਬਹੁਤ ਵੱਡਾ ਵਕੀਲ ਹਾਂ ਮਹਾਂਪੁਰਸ਼ ਕਹਿਣ ਲੱਗੇ ਫਿਰ ਇਹ ਦੱਸਦੇ ਤੇਰਾ ਵੀ ਕੋਈ ਵਕੀਲ ਹੈ ਕਿ ਨਹੀਂ ਗੱਲਾਂ ਵਿੱਚੋਂ ਗੱਲ ਫੜ ਲਈ ਕਹਿਣ ਲੱਗੇ ਮੈਂ ਹਜ਼ਾਰਾਂ ਵਕੀਲ ਬਣਾਏ ਨੇ ਦੁਨੀਆਂ ਦੀਆਂ ਅਦਾਲਤਾਂ ਵਿੱਚ ਫੈਸਲੇ ਸੁਣਾਉਂਦੇ ਨੇ ਜਿਹੜੇ ਮੈਨੂੰ ਬੜਾ ਪਿਆਰ ਕਰਦੇ ਨੇ ਮੇਰੀ ਇੱਜ਼ਤ ਕਰਦੇ ਨੇ ਮੈਂ ਹਜ਼ਾਰਾਂ ਵਕੀਲ ਬਣਾਏ ਨੇ ਤੇ ਮਹਾਂਪੁਰਸ਼ ਕਹਿਣ ਲੱਗੇ ਤੇਰਾ ਵੀ ਕੋਈ ਵਕੀਲ ਬਣਿਆ ਕਿ ਨਹੀਂ ਕਹਿਣ ਲੱਗਾ ਨਹੀਂ ਮਹਾਰਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ ਦੁਨੀਆਂ ਦੀਆਂ ਅਦਾਲਤਾਂ ਵਿੱਚੋਂ ਝੂਠ ਤੇ ਮਾਇਆ ਦਾ ਸਹਾਰਾ ਲੈ ਕੇ ਬਚਿਆ ਜਾ ਸਕਦਾ ਹੈ ਜੇ ਦਰਗਾਹ ਵਿੱਚ ਵੀ ਜੈ ਜੈਕਾਰ ਕਰਾਉਣੀ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਵਕੀਲ ਬਣਾ ਲੈ
ਜਦੋਂ ਇਹ ਬੋਲ ਬੋਲੇ ਭੁੱਬਾ ਮਾਰ ਕੇ ਚਰਨਾਂ ਨੂੰ ਲਿਪਟ ਕੇ ਕਹਿਣ ਲੱਗਾ, ਜ਼ਿੰਦਗੀ ਜਿਉਣ ਦੀ ਸ਼ੁਰੂਆਤ ਤੇ ਮੇਰੀ ਹੁਣ ਹੋਈ ਹੈ। ਪਗਤੀ ਸੁਣਾਈ ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ। ਬਸੀਤ ਦਾ ਮਤਲਬ ਹੈ ਵਕੀਲ। ਗੁਰੂ ਦਾ ਸ਼ਬਦ ਇੱਡੀ ਤਾਕਤ ਰੱਖਦਾ ਹੈ, ਸਾਰੀ ਦੁਨੀਆਂ ਜਦੋਂ ਸਾਥ ਛੱਡ ਜਾਏ ਨਾ, ਕਹਿੰਦੇ ਨੇ ਗੁਰ ਕਾ ਸ਼ਬਦ ਤੇਰੇ ਸੰਗ ਸਹਾਈ, ਦਇਆਲ ਪਹੇ ਸਗਲੇ ਜੀ ਪਾਏ। ਜਿੱਥੇ ਜਿੱਥੇ ਤੇਰੀ ਰੂਹ ਜਾਏਗੀ ਨਾ, ਇਹ ਵੀ ਨਾਲ ਜਾਏਗਾ। ਤੇ ਜਿੱਥੋਂ ਸ਼ਬਦ ਆਇਆ ਧੁਰ ਕੀ ਬਾਣੀ ਆਈ, ਤਿੰਨ ਸਗਲੀ ਚਿੰਤ ਮਿਟਾਈ। ਜੇ ਤੂੰ ਸੱਚੀ ਸੁੱਚੀ ਸੰਗਤ ਕਰਦਾ ਏ ਤੇ ਗੁਰੂ ਦਾ ਸ਼ਬਦ ਇੱਡੀ ਤਾਕਤ ਰੱਖਦਾ ਏ, ਉਸੇ ਘਰ ਤੈਨੂੰ ਲੈ ਜਾਏਗਾ ਜਿੱਥੋਂ ਆਪ ਆਇਆ। ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਜੈ ਜੈਕਾਰ, ਤੇਰੀ ਜੈ ਜੈਕਾਰ, ਜੈ ਜੈਕਾਰ, ਤੇਰੀ ਜੈ ਜੈਕਾਰ, ਜੈ ਜੈਕਾਰ, ਤੇਰੀ ਜੈ ਜੈਕਾਰ। ਹੋ ਰਹੀ ਹੈ ਤੇਰੀ ਜੈ ਜੈਕਾਰ, ਸਿੰਘ ਜੀ ਤੇਰੀ ਜੈ ਹੋਵੇ ਬਾਬਾ, ਸਿੰਘ ਜੀ ਤੇਰੀ ਜੈ ਹੋਵੇ। ਦੋ ਤਿੰਨ ਮਿੰਟਾਂ ਵਿੱਚ ਸਮਾਪਤੀ, ਇੱਕ ਵਾਰੀ ਅਸੀਂ ਇਕੱਠੇ ਬੋਲਾਂਗੇ, ਇੱਕ ਵਾਰੀ ਸਾਰੀ ਸੰਗਤ ਬੋਲਾਂਗੇ। ਬਾਬਾ ਆਨੰਦ ਸਿੰਘ ਦੀ ਤੇਰੀ ਜੈ ਹੋਵੇ, ਬਾਬਾ ਆਨੰਦ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਆਨੰਦ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਕਰੇ ਸਭ ਕੋਈ। ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਬਾਬਾ ਆਨੰਦ ਸਿੰਘ ਤੇ ਜੈ ਹੋਵੇ, ਬਾਬਾ ਆਨੰਦ ਸਿੰਘ ਬਾਬਾ ਆਨੰਦ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਆਨੰਦ ਸਿੰਘ ਜੀ ਤੇਰੀ ਜੈ ਹੋਵੇ, ਤੇਰੀ ਜੈ ਤੇਰੀ ਜੈ ਹੋਵੇ। ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਸਮੂਹ ਪ੍ਰਬੰਧਕ ਸਾਹਿਬਾਨ ਭਾਈ ਸਾਹਿਬ ਜੀ, ਭਾਈ ਜਗਜੀਤ ਸਿੰਘ ਜੀ ਜੱਗੀ, ਜਿਤਨੇ ਵੀ ਸੇਵਾਦਾਰ ਨੇ, ਔਰ ਮੇਰੀ ਬਹੁਤ ਪਿਆਰੀ ਸਿਸਟਰ ਭੈਣ ਭੈਣ ਹਰਜਿੰਦਰ ਕੌਰ ਜੀ, ਦੇਖ ਲਓ ਜਿੱਥੇ ਵੀ ਕੀਰਤਨ ਹੋਵੇ ਉੱਥੇ ਪਹੁੰਚਦੇ ਨੇ। ਕਿਸ ਵਾਸਤੇ? ਰਿਕਾਰਡਿੰਗ ਕਰਨ ਵਾਸਤੇ। ਰਿਕਾਰਡਿੰਗ ਨਾਲ ਲੈ ਕੇ ਜਾਣਗੇ ਤੇ ਆਪ ਵੀ ਸੰਗਤ ਦਾ ਲਾਹਾ ਲੈ ਕੇ ਜਾਣਗੇ। ਸਾਰੇ ਕੀਰਤਨੀਆਂ ਨਾਲ ਇਹਨਾਂ ਦਾ ਪਿਆਰ ਹੈ। ਇਹ ਮੇਰੇ ਕਰਕੇ ਨਹੀਂ, ਇਹ ਗੁਰੂ ਕਰਕੇ ਆਉਂਦੇ ਨੇ। ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ, ਸਮੁੰਦਰ ਸਾਗਰ ਹੋਵੇ ਬਹੁ ਖਾਰਾ, ਗੁਰਸਿੱਖ ਲੰਘ ਗੁਰੂ ਪੈ ਜਾਈ। ਭੈਣ ਹਰਜਿੰਦਰ ਕੌਰ ਜੀ ਨੂੰ ਮਹਾਰਾਜ ਸਦਾ ਚੜ੍ਹਦੀ ਕਲਾ, ਕੀਰਤਨ ਨਾਲ ਪਿਆਰ ਬਖਸ਼ਿਸ਼ ਕਰਨ, ਇਹਨਾਂ ਦੀ ਜ਼ਿੰਦਗੀ ਦੇ ਰਹਿੰਦੇ ਕਾਰਜ ਵੀ ਮਾਲਕ ਸਵਾਰਨ, ਸਾਰੀਆਂ ਸੰਗਤਾਂ ਦੀਆਂ ਸ਼ੁਭ ਇੱਛਾਵਾਂ ਮਹਾਰਾਜ ਪੂਰੀਆਂ ਕਰਨ। ਸਮੂਹ ਪ੍ਰਬੰਧਕ ਸਾਹਿਬਾਨ ਸਮੂਹ ਗੁਰਸਿੱਖ ਪਿਆਰੇ ਮਹਾਰਾਜ ਜਾਣੀ ਜਾਣ ਹਨ, ਬਿਨ ਬੋਲਿਆਂ ਸਭ ਕਿਸ ਜਾਣਾ, ਕਿਸ ਆਗੇ ਕੀਚੇ ਅਰਦਾਸ। ਗੁਰਦੁਆਰਾ ਸਾਹਿਬ ਬਾਬੇ ਕੇ, ਬਾਬਾ ਆਨੰਦ ਸਿੰਘ ਜੀ ਮਹਾਰਾਜ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸਭ ਤੇ ਦਇਆ ਕਰਨ, ਬਾਬਾ ਨਾਹਰ ਸਿੰਘ ਜੀ ਜਿਨ੍ਹਾਂ ਨੇ ਜ਼ਿੰਦਗੀ ਸਾਨੂੰ ਜਿਉਣੀ ਸਿਖਾਈ ਹੈ, ਔਰ ਉਹ ਪਦਾਰਥ ਸਾਡੀ ਝੋਲੀ ਪਾਇਆ ਜਿਹੜਾ ਨਾਲ ਜਾਏਗਾ, ਨਹੀਂ ਤੇ ਸਰੀਰ ਵੀ ਸਾਡਾ ਨਹੀਂ। ਜੋ ਤਨ ਉਪਜਿਆ ਸੰਗ ਹੀ ਸੋ ਪੀ ਸੰਗ ਨਾ ਹੋਇਆ, ਹਰ ਜਸਰੇ ਮਨਾ ਗਾਏ ਲੈ ਜੋ ਸੰਗੀ ਹੈ ਤੇ। ਭੁੱਲਾਂ ਚੁੱਕਾਂ ਦੀ ਖਿਮਾ ਇੱਥੇ ਦੀਵਾਨ ਦੀ ਸਮਾਪਤੀ ਹੈ। ਰਾਮ ਕਲੀ ਮਹੱਲਾ ਤੀਜਾ, ਨੰਦੀ ਕੋ ਮੰਕਾਰ, ਸਤਿਗੁਰੂ ਪ੍ਰਸਾਦ ਅਨੰਤ ਪਿਆ ਮੇ ਮਾਏ, ਰਾਗਰਤਨ ਪਰਿਵਾਰ ਪ੍ਰੀਆਂ ਸ਼ਬਦ ਗਾਵਣ ਆਈਆਂ, ਮੇਰੇ ਤੋਂ ਸਭ ਸਾਰਨਾ।